प्यो पुत दे उत्ते एक जज दे गनमैन दे वल्लों हमला करन दा मामला सामने आया। दस दिए कि जज दे गनमैन दे उत्ते इल्जाम लगे ने कि उसने राह दे विच घेर के प्यो पुत ते हमला कीता ते कई गोलियां जो ने ओ प्यो पुत दे लगियां ने जो कि गंभीर रूप नाल जख्मी होए ने ते इलाज दे लई हस्पताल दे विच दाखिल करवाया गया। तो वड्डी खबर तुहानू दस रहे माछीवाड़ा साहिब तो सामने आ रही है। थाणा कुमकला अधीन पैंदे पिंड पंजेटा विखे जज दे गनमैन ने अपने गुआंढ विच रहिंदे प्यो पुत जगदीप सिंह अते उसदे पुत्र रमनप्रीत सिंह ते गोलियां चला दित्तियां ने जिस विच ओह दोवें जख्मी होए ने ते उन्हां नूं समराला दे एक हस्पताल दे विच इलाज दे लई दाखिल करवाया गया। जानकारी दिंदे होए रमनप्रीत सिंह ने दस्सिया कि ओह अपने एक दोस्त नाल खेतां तों वापस पिंड परत रहा सी। तां रस्ते दे विच दस्सिया जा रहा है कि जो गनमैन है जज दा उसदे वल्लों पहलां तां अपनी कार दे नाल पिछों लिया के टक्कर मारी जांदी है ते जदों दोवें ही खेतां दे विच डिग जांदे ने ते फिर उस तों बाद दे विच उसदे उत्ते गोलियां चला दित्तियां जांदियां ने। हालांकि एक गोली उसदे सिर दे कोल वज्जी है जिस दे कारण उह जख्मी होया ते मौके तों भज के उन्हां ने अपनी जान बचाई। हालांकि जिवें ही उह मोटर वाले कमरे दे विच पहुंचदे ने उत्थे जाके अपने पिता नूं फोन दे उत्ते सूचित कीता जांदा है ते पिंड दे विच जदों उह सारे वापस इकट्ठे हुंदे ने तां जदों जख्मी नूं उह इलाज दे लई हस्पताल लैके जा रहे हुंदे ने तां राह दे विच दुबारा तों उसदे वल्लों घेर के पिता दे वी गोलियां मारियां जांदियां ने जिस दे कारण हुण दोवें ही गंभीर रूप नाल जख्मी हो गए ने। तां वड्डी खबर माछीवाड़ा तों सामने आ रही है। हालांकि कारणां दा पता नहीं चल सकिया कि आखिर दोवां दे उत्ते गोलियां क्यों चलाईयां गईयां ने, पर किते ना किते हुण जो जख्मी होए लोग ने उन्हां दे वल्लों इंसाफ की गुहार जो है पुलिस प्रशासन के कोल लगाई जा रही है। पुलिस मौके के उत्ते पहुंची है तो मामले की जांच शुरू कर दी गई है। तो माछीवाड़ा तो यह मामला सामने आया जिथे कि जज दे गनमैन ने प्यो पुत दे उत्ते गोलियां चलाईयां ने। कोई साडा कोई दुश्मनी विरोध कोई कुछ नहीं है जी। असी 7:30-8 बजे के करीब पिंड नूं जांदे सीगे वापस, मैं ते मेरा दोस्त सीगे, असी आपदी मोटर तों ते जिहड़ा इह पवित्र सिंह आ इह साडे घर दे सामने घर इहनां दा इत्थे समराले जज साहब नाल सिक्योरिटी च इहने लिया के मगरों साडे दे विच उत्ते साडे ते गड्डी चाढ़ती दो जणे। मैं मेरा दोस्त मूहरे नूं डिग गया, मैं खेतां नूं डिग गया। जब मैं उठे जद ही मेरे इन्हें फैर मारता, जब मैं फैर ना डिगया दूजा फैर फिर मारता, उस तो बाद गड्डी लैके पिंड चू भज गए। असी अपने पैदल भज के मोटर से चले गए, मोटर से जा गए जी। आप मेरे डैडी ने कहा भी चलो मेरे बोली लगी, असी उन्होंने मोटरसाइकिल चके दबा दबा तिने जने हस्पताल निकल लगे। जानू लिया के साढ़े उदों इन्हें फिर 3 बारी गड्डी मारी, उत्थे 3 बारी गड्डी मारन तो बाद फिर इन्हें साढ़े 1 बारी फिर उत्थे फैर मारिया। फिर मैं जानू दी गड्डी बंद हो गई, फिर असी कनैक्टर साइड के बिच ही मैं वड़ के उकने फिर खून निकलता ही बाल खुले से। मैं बिच वड़ के हैंड ब्रेक चक्की ड्राइव जानू मैं ड्राइवर साइड सीट तक पहुँचे उदों मैंने मेरे मैनू बालों तो फड़ लिया। मैं डब नूं हत्थ पाया भी पिस्तौल खोलीए, असी पिस्तौल नहीं छड्डदा उदों। असी दबा दबे तो बहुत औखा जानी 20-25 मिनट लग गए सानू इहदा पिस्तौल खोलण नूं, 3-4 जणे जद नूं तां उत्थे पिंड दे सारा ही पिंड इकट्ठा हो गया सीगा। ਜਦੋਂ ਇਹ ਆਇਆ ਫਿਰ ਵੀ ਇਹ ਲੋਕਾਂ ਨੂੰ ਇਹ ਕਹਿੰਦਾ ਸੀ ਵੀ ਮੈਨੂੰ ਮਾਰਨ ਲੱਗੇ ਹੋਏ ਨੇ। ਕਿੰਨੇ ਕੁ ਵਜੇ ਘਟਨਾ ਆਈ ਇਹ ਜੀ? 7:30-8:30 ਦੇ ਵਿੱਚ ਵਿੱਚ ਸੀ। ਦਾਰੂ ਪੀਤੀ ਸੀਗੀ, ਸਰਕਾਰੀ ਰਿਵੋਲਵਰ ਸੀਗਾ ਉਹਦੇ ਕੋਲ, ਇਕੱਲਾ ਹੀ ਸੀਗਾ ਜਿਹੜਾ ਦੂਸਰਾ ਮੁੰਡਾ ਉਹਦੇ ਕੋਲ ਸੱਟਾਂ ਲੱਗੀਆਂ ਨਾਲ। ਠੀਕ ਹੈ ਜੀ, ਸਾਨੂੰ ਕੋਈ ਨਹੀਂ ਪਤਾ ਸੀ ਤਾਂ ਜਾਨੂੰ ਭੱਜੇ ਇੱਧਰ ਨੂੰ। ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ? ਮੈਂ ਇਹ ਕਹਿਣਾ ਚਾਹੁੰਦਾ ਜੀ ਦੇਖੋ ਆਹ ਗੋਲੀ ਲੱਗੀ ਆ ਥੋੜ੍ਹੀ ਜਿਹੀ ਇੱਥੇ ਲੱਗ ਜਾਂਦੀ ਮੈਂ ਜੁਰੇ ਨਾ ਹੁੰਦਾ। ਠੀਕ ਆ ਜੀ, ਆ ਮੇਰੇ ਫਾਦਰ ਸਾਹਿਬ ਖੜੇ ਨੇ, ਇਹਨਾਂ ਦੇ 1-3 ਟਾਂਕੇ ਇੱਥੇ ਨੇ, 2 ਇੱਥੇ ਨੇ, ਪਿਸਤੌਲ ਦੇ ਬੱਟ ਮਾਰੇ ਨੇ। ਠੀਕ ਆ ਜੀ, ਜੇ ਤਾਂ ਸਾਨੂੰ ਪਤਾ ਹੁੰਦਾ ਵੀ ਸਾਡੀ ਦੁਸ਼ਮਣੀ ਆ, ਅਸੀਂ ਘਰੇ ਨਾ ਨਿਕਲਦੇ ਰਾਤ ਨੂੰ, ਅਸੀਂ ਘਰੇ ਬਹਿ ਜਾਂਦੇ ਗੁੰਡੇ ਜਿੰਦੇ ਲਾ ਕੇ, ਸਾਨੂੰ ਤਾਂ ਪਤਾ ਵੀ ਨਹੀਂ ਵੀ ਸਾਡੀ ਦੁਸ਼ਮਣੀ ਆ ਉਸ ਬੰਦੇ ਨਾਲ। ਠੀਕ ਆ ਜੀ, ਗੱਲ ਇਹ ਆ ਸਾਡੀ ਸਿੱਧੀ ਜਿਹੀ ਵੀ ਦੇਖੋ ਇਹ ਨਾ ਹੋਵੇ ਕੱਲ੍ਹ ਵੀ ਮੁਲਾਜ਼ਮ ਮੁਲਾਜ਼ਮ ਦੀ ਕਰੇ। ਠੀਕ ਆ, ਇਹ ਤਾਂ ਫਿਰ ਵਰਦੀ ਦੇ ਵਿੱਚ ਸਿੱਧੇ ਜਿਹੇ ਗੁੰਡੇ ਹੋ ਗਏ। ਠੀਕ ਆ ਜੀ, ਜੇ ਮੁਲਾਜ਼ਮਾਂ ਨੇ ਮੁਲਾਜ਼ਮਾਂ ਨੂੰ ਬਚਾਉਣਾ, ਇਹਦਾ ਮਤਲਬ ਇਹ ਨਹੀਂ ਵਰਦੀ ਪਾ ਕੇ ਕੋਈ ਵੀ ਪਿਸਤੌਲ ਚੱਕ ਕੇ ਸ਼ਰਾਬੀ ਹਰੇਕ ਦੀ ਮਾਰਦਾ ਫਿਰੀ ਚੱਲੇ। ਠੀਕ ਆ ਜੀ, ਅਸੀਂ ਇਹ ਚਾਹੁੰਦੇ ਹਾਂ ਪੁਲਿਸ ਵਾਲੇ, ਹਾਂਜੀ ਰਾਤ ਆ ਗਏ ਸੀ, SSP ਸਾਹਿਬ ਵੀ ਆ ਗਏ, DSP ਸਾਹਿਬ ਵੀ ਆ ਗਏ ਸੀਗੇ ਉੱਥੇ, ਜਾਣੀ ਹੁਣ ਤੱਕ ਪ੍ਰਸ਼ਾਸਨ ਤਾਂ ਕਹਿ ਰਿਹਾ ਵੀ ਹਾਂਜੀ ਅਸੀਂ ਤੁਹਾਡੇ ਨਾਲ ਆ ਕਾਰਵਾਈ ਕਰਾਂਗੇ। ਠੀਕ ਆ ਜੀ, ਪਰ ਅਸੀਂ ਇਹ ਚਾਹੁੰਦੇ ਹਾਂ ਵੀ ਸਸਪੈਂਡ ਅਤੇ 307 ਦਾ ਪਰਚਾ, ਸਸਪੈਂਡ ਦੀ ਸਾਡੀ ਪਹਿਲੀ ਮੰਗ ਆ ਬਸ। ਕੀ ਨਾਂ ਜੀ? ਜਗਦੀਪ ਸਿੰਘ ਆ ਜੀ। ਜਗਦੀਪ ਸਿੰਘ ਕਿਹੜਾ ਪਿੰਡ ਆ?
ਪੰਜੇਟਾ ਪਿੰਡ ਹੈ ਜੀ। ਤੁਹਾਡੇ ਸੱਟਾ ਲੱਗੀ ਕੀ ਕਾਰਨ ਕੀ ਹੈ? ਕਾਰਨ ਅਸੀਂ ਖੇਤ ਤੋਂ ਆ ਰਹੇ ਸੀਗੇ ਜੀ, ਬੇਟਾ ਮੇਰਾ ਮੂਹਰੇ ਸੀਗਾ, ਇਹਦਾ ਨਾਲ ਦੋਸਤ ਸੀ, ਦੋ ਜਣੇ ਮੋਟਰਸਾਈਕਲ ਦੇ ਮੂਹਰੇ ਸੀਗੇ, ਮੈਂ ਥੋੜ੍ਹਾ ਕਿ ਇਹਨਾਂ ਤੋਂ ਜਿਹੜੀ ਪਿੱਛੇ ਸੀਗਾ ਜੀ, ਥੋੜ੍ਹਾ ਹੀ ਫਰਕ ਸੀਗਾ ਸਾਡਾ ਆਪਸ ਵਿੱਚ ਹੀ। ਅਤੇ ਇਹਨਾਂ ਉਹਨੇ ਆ ਕੇ ਗੱਡੀ ਮਾਰੀ, ਸਿੱਟ ਲਏ। ਕਿਹਨੇ ਮਾਰੀ? ਉਹ ਪਵਿੱਤਰ ਸਿੰਘ ਨੇ ਜੀ। ਕੌਣ ਹੈ ਜੀ? ਪਵਿੱਤਰ ਸਿੰਘ ਪੰਜਾਬ ਪੁਲਿਸ ਦੇ ਚਪਾਹੀ ਆ, ਸਮਰਾਲੇ ਜੱਜ ਦਾ ਵੱਡੀਘਾਟ ਆ ਜੀ, ਰਿਵਾਲਵਰ ਉਹਦੇ ਕੋਲ ਹੁੰਦਾ ਹਰ ਟਾਈਮ। ਅਤੇ ਸਾਡਾ ਉਹਨਾਂ ਕੋਈ ਰੰਜਸ ਨਹੀਂ, ਸਾਡੇ ਬਹੁਤ ਪਿਆਰ ਸੀਗਾ ਆਪਸ ਵਿੱਚ ਜੀ, ਕਦੇ ਉੱਚਾ ਨੀਵਾਂ ਸਾਡੇ ਘਰ ਦੇ ਆਉਂਦਾ ਜਾਂਦਾ, ਸਾਹਮਣੇ ਸਾਹਮਣੇ ਘਰ ਨੇ ਸਾਡੇ, ਕੋਈ ਉਹਨਾਂ ਲੜਾਈ ਝਗੜਾ ਨਹੀਂ ਸਾਡਾ ਕਦੇ ਹੋਇਆ, ਨਾ ਉਹਦੇ ਪਰਿਵਾਰ ਨਾਲ ਹੋਇਆ। ਭਾਈਚਾਰੇ ਵਾਂਗੂ ਅਸੀਂ ਵਰਤਦੇ ਹਾਂ ਜੀ ਪਰਿਵਾਰਾਂ ਦਾ ਆਪਸ ਵਿੱਚ ਹੀ। ਅਤੇ ਇਹਨਾਂ ਜੋ ਮਗਰ ਗੱਡੀ ਮਾਰੀ ਅਤੇ ਇਹ ਡਿੱਗੇ ਜੀ, ਦੂਆ ਮੁੰਡਾ ਮੂਹਰੇ ਨੂੰ ਡਿੱਗਿਆ, ਮੋਟਰਸਾਈਕਲ ਚਲਾਉਣ ਵਾਲਾ ਇਹ ਸਾਈਡ 'ਤੇ ਡਿੱਗਿਆ, ਉੱਠਣ ਲੱਗਿਆ, ਉਹਨੇ ਦੋ ਫਾਇਰ ਕਰੇ ਨੇ। ਮੈਂ ਥੋੜ੍ਹਾ ਮਗਰ ਸੀਗਾ ਅਤੇ ਉਹਨੇ ਇਹਨਾਂ ਨੇ ਮੈਨੂੰ ਹਾਕ ਮਾਰੀ ਵੀ ਸਾਡੇ ਵੀ ਉਹਨੇ ਗੋਲੀ ਚਲਾ ਤੀ, ਸਾਡੇ ਗੋਲੀ ਮਾਰੀ ਮੇਰੇ, ਕਹਿੰਦਾ ਚਲੋ। ਮੈਂ ਜਦੋਂ ਮੈਂ ਕਿਹਾ ਵੀ ਆ ਫਟਾਫਟ ਤੂੰ ਬੈਠ ਮੋਟਰਸਾਈਕਲ 'ਤੇ ਵੀ ਆਪਾਂ ਚੱਲੀਏ। ਉੱਥੇ ਜਾ ਕੇ ਜਦੋਂ ਅਸੀਂ ਬਿਠਾਉਣ, ਇਹਨੂੰ ਗੱਬੇ ਬਿਠਾਉਣ ਲੱਗੇ ਵੀ ਤੂੰ ਗੱਬੇ ਬਹਿ ਜਾ, ਮੈਂ ਮੋਟਰਸਾਈਕਲ ਚਲਾਉਣਾ, ਉਹ ਮਗਰ ਉਹਨੇ ਜੀ ਮੇਰੇ ਰਿਵਾਲਵਰ ਦੇ ਬੱਟ ਇੱਥੇ ਉਰੇ ਮਾਰਿਆ, ਇੱਧਰ ਮਾਰਿਆ ਜੀ, ਅਤੇ ਹੱਥੋਂ ਬਾਈ ਹੋਇਆ ਸਾਡੇ ਨਾਲ ਜੀ। ਉਸ ਤੋਂ ਬਾਅਦ ਤੁਸੀਂ ਹੌਸਪੀਟਲ? ਹਾਂਜੀ, ਉਦੋਂ ਬਾਅਦ ਅਸੀਂ ਇੱਥੇ ਹੌਸਪੀਟਲ ਆ ਗਏ ਜੀ। ਪੁਲਿਸ ਦਾ ਕੋਈ ਆਇਆ? ਹਾਂਜੀ, ਪੁਲਿਸ ਅਧਿਕਾਰੀ ਮੌਕੇ 'ਤੇ ਵੀ ਆ ਗਏ ਸੀਗੇ, ਇੱਥੇ ਵੀ ਆਏ ਨੇ ਜੀ। ਹਾਂਜੀ, ਉਹ ਸਰ ਬਿਆਨ ਲੈ ਗਏ ਜੀ, ਉਹ ਕਹਿੰਦੇ ਬਣਦੀ ਕਾਰਵਾਈ ਕਰਾਂਗੇ। ਅਸੀਂ ਮੰਗ ਇਹ ਕਰਦੇ ਹਾਂ ਜੋ ਵੀ ਹੋਇਆ ਸਾਡੇ ਸੱਟਾਂ ਲੱਗੀਆਂ ਨੇ, ਜਿਹੜੀ ਧਾਰਾ ਬਣਦੀ ਆ ਉਹ 'ਤੇ ਧਾਰਾ ਲੱਗੀ ਲੱਗ ਜਾਵੇ ਅਤੇ ਸਾਨੂੰ ਇਨਸਾਫ ਮਿਲੇ, ਉਹਨੂੰ ਸਜ਼ਾ ਹੋਵੇ। ਡਾਕਟਰ ਨਵਦੀਪ ਸਿੰਘ, ਡਾਕਟਰ ਸਾਹਿਬ ਕੱਲ੍ਹ ਦੋ ਪੇਸ਼ੈਂਟ ਆਏ ਸੀ, ਕੀ ਆਇਆ ਕੀ ਸੀ? ਕੱਲ੍ਹ ਸਰ ਮੇਰੇ ਕੋਲ ਦੋ ਆਏ ਸੀਗੇ, ਇੱਕ ਦਾ ਨਾਮ ਸੀਗਾ ਰਮਨਪ੍ਰੀਤ ਐਂਡ ਦੂਸਰੇ ਦਾ ਨਾਮ ਸੀ ਜਗਦੀਪ ਸਿੰਘ। ਅਤੇ ਇਹ ਲੜਾਈ ਦਾ ਕੇਸ ਸੀਗਾ ਅਤੇ ਇਹਦੇ ਵਿੱਚ ਇੱਕ ਨੂੰ ਗੋਲੀ ਲੱਗੀ ਹੈ ਜੋ ਕਿ ਪੰਜੇਟੇ ਪਿੰਡ ਤੋਂ ਸੀ। ਗੋਲੀ ਕਿਹਨੂੰ ਲੱਗੀ? ਰਮਨਪ੍ਰੀਤ ਸਿੰਘ। ਗੋਲੀ ਕਿੱਥੇ ਲੱਗੀ? ਕਿੱਥੇ? ਸਿਰ 'ਤੇ ਲੱਗੀ ਹੈ, ਪਰ ਬਚਾਅ ਹੋ ਗਿਆ। ਬਾਕੀ ਜੋ ਬਲੱਡ ਟੈਸਟ ਹੋਣੇ ਆ ਜਾਂ ਐਕਸਰੇਜ਼ ਹੋਣੀ ਆ, ਉਸ ਤੋਂ ਬਾਅਦ ਕੰਫਰਮੇਸ਼ਨ ਹੋਏਗੀ ਕਿ ਗੋਲੀ ਲੱਗੀ ਕਿੱਥੇ। ਕਿੰਨੀ ਹੈਡ ਇੰਜਰੀ ਆ? ਦੇਖੋ ਜੀ, ਇਹ ਤਾਂ ਮੈਂ ਐਕਸਰੇ ਔਰ ਸਿਟੀ ਸਕੈਨ ਤੋਂ ਬਾਅਦ ਹੀ ਦੱਸ ਸਕਦਾ ਕਿ ਕਿੰਨੀ ਕੁ ਸੱਟ ਲੱਗੀ ਹੈ। ਅਤੇ ਦੂਸਰੇ ਕੌਣ ਨੇ? ਦੂਸਰੇ ਜਗਦੀਪ ਸਿੰਘ ਹੈਗੇ, ਉਹਨਾਂ ਦੇ ਫਾਦਰ ਨੇ। ਉਹਨਾਂ ਕਿੰਨੀ ਸੱਟਾਂ? ਉਹਨਾਂ ਦੇ ਵੀ ਖਾਸੀਆਂ ਸੱਟਾਂ ਸੀਗੀਆਂ, ਬਾਕੀ ਐਕਸਰੇ 'ਤੇ ਪੈਂਡਿੰਗ ਹੈ। ਸੱਟਾਂ ਕਿਸ ਤਰੀਕੇ ਨੇ? ਕਿਸੇ ਚੀਜ਼ਾਂ ਮਾਰੀਆਂ ਹੋਈਆਂ ਜਾਂ ਚੇਤੇ ਦਾ ਹੱਥਿਆਰ? ਉਹਨਾਂ ਦੇ ਕਹਿਣ ਦੇ ਅਕੋਰਡਿੰਗ ਤਾਂ ਜੀ, ਜੇ ਉਹ ਜਿਹੜੀ ਆ ਉਸ ਬੰਦੇ ਦੇ ਹੱਥ 'ਚ ਰਿਵਾਲਵਰ ਸੀ, ਉਹਦੇ ਨਾਲ ਹੀ ਮਾਰੀਆਂ ਗਈਆਂ ਸੱਟਾਂ। ਕੀ ਨਾਮ? ਇੰਸਪੈਕਟਰ ਜਗਵੀਰ ਸਿੰਘ। ਸਰ ਕੀ ਕਹਿਣਾ ਚਾਹੁੰਦੇ ਕੱਲ੍ਹ ਹਾਦਸਾ ਹੋਇਆ ਇਹਦੇ ਬਾਰੇ? ਕੱਲ੍ਹ ਇੱਕ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀਗੀ ਪਿੰਡ ਪੰਜੇਟਾ ਦੇ ਵਿੱਚ ਕੋਈ ਫਾਇਰਿੰਗ ਇੰਸੀਡੈਂਟ ਹੋਈ ਹੈ, ਜਿਹਦੇ ਰਿਗਾਰਡਿੰਗ ਜਿਹੜਾ ਹੈਗਾ ਜਿਹਦੇ ਨਾਲ ਫਾਇਰਿੰਗ ਹੋਈ ਹੈ ਉਹ ਐਡਮਿਟ ਸੀਗਾ ਬਾਲਾ ਸਿੰਘ ਹੋਸਪਿਟਲ। ਉੱਥੇ ਜਾ ਕੇ ਜਿਹੜਾ ਐਡਮਿਟ ਸੀਗਾ ਰਮਨਪ੍ਰੀਤ ਸਿੰਘ, ਉਹਦੇ ਬਿਆਨਾਂ 'ਤੇ ਜੀ ਪਰਚਾ ਦਰਜ ਕੀਤਾ ਹੈ ਜੀ, ਅਤੇ ਅੱਗੇ ਕਾਰਵਾਈ ਚੱਲ ਰਹੀ ਹੈ। ਜਿਹੜੇ ਵੱਲੋਂ ਫਾਇਰਿੰਗ ਕੀਤੀ ਗਈ ਉਹ ਕੌਣ ਹੈ? ਜਿਹਦੇ ਵੱਲੋਂ ਫਾਇਰਿੰਗ ਕੀਤੀ ਗਈ ਆ ਉਹ, ਉਹਦਾ ਨਾਮ ਪਵਿੱਤਰ ਸਿੰਘ ਹੈ, ਪੰਜਾਬ ਪੁਲਿਸ 'ਚ ਸਿਪਾਹੀ ਹੈ ਅਤੇ ਸਮਰਾਲੇ ਜੱਜ ਸਾਹਿਬ ਨਾਲ ਗੰਨਮੈਨ ਲੱਗਿਆ। ਕੋਈ ਨਾ ਕੋਈ ਪੁਰਾਣੀ ਦੱਸੋ ਨਹੀਂ ਹੱਥ? ਇਹਨਾਂ ਦੇ ਪਿੰਡ 'ਚ ਗੁਆਂਢੀ ਨੇ, ਪੰਜੇਟਾ ਪਿੰਡ ਦੇ ਵਿੱਚ, ਇਹਨਾਂ ਦੀ ਪਹਿਲਾਂ ਤੋਂ ਮਾੜੀ ਮੋਟੀ ਚੱਲਦੀ ਆ ਰਹੀ ਹੈ।